10 ਸਾਲਾਂ ਤੋਂ ਪੰਜਾਬ ਦੀਆਂ ਸੜਕਾਂ ਤੇ ਦੌੜਨ ਵਾਲੀਆਂ ਬਾਦਲ ਪਰਿਵਾਰ ਦੀਆਂ ਬੱਸਾਂ ਤੇ ਆਖਿਰਕਾਰ ਬ੍ਰੇਕ ਲੱਗਣ ਦਾ ਸਮਾਂ ਆ ਹੀ ਗਿਆ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੀਆਂ ਆਰਬਿਟ ਬੱਸਾਂ ਸਮੇਤ ਉਹਨਾਂ ਦੇ ਨਜ਼ਦੀਕੀ ਸਮਝੇ ਜਾਂਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੀਆਂ ਬੱਸਾਂ ਵੀ ਜਲਦ ਹੀ ਪੰਜਾਬ ਦੀਆਂ ਸੜਕਾਂ ਦੀ ਅਕਾਲੀ ਸਰਕਾਰ ਵਾਂਗੂ ਦੂਰ ਹੋ ਜਾਣਗੀਆਂ। ਕਰੀਬ 6000 ਬੱਸਾਂ ਦੇ ਪਰਮਿਟ ਰੱਦ ਹੋਣ ਜਾ ਰਹੇ ਨੇ। ਇਹ ਹੁਕਮ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਿੱਤੇ ਨੇ। हुक्मा मुताबक इन्हां आगुआं दीआं 6000 बसां दे परमिट कैंसल होणगे। सूत्रां मुताबक ये बसां ट्रांसपोर्ट विभाग की मिली भुगत नाल चलदियां रहियां ने, पर हुण विभाग ने भी हथ पिछे कर लए ने। दस दईए कि पंजाब दीआं तकरीबन सारियां एसी बसां दे मालक पंजाब दीआं दो रवायती सियासी पार्टियां दे आगुआं दीआं ने, जो कि एक परमिट ते दो तों ज़्यादा बसां चलाउंदे रहे ने। ब्यूरो रिपोर्ट, स्पोक्समैन टीवी।